जानलेवा हुई खंघ दी दवाई। डॉक्टर ने बच्चे नूं दित्ती पाबंदीशुदा दवाई। 2 वार हार्ट अटैक मगरों बच्चा कोमा विच। बच्चिआं नूं दवाई देण समय रहो सावधान। जेकर तुसीं भी अपने बच्चे नूं हल्की खंघ ते जुकाम होण ते ਇਹ दवाई दे रहे हो ਤਾਂ सावधान, ਇਹ दवाई ਤੁਹਾਡੇ ਬੱਚੇ ਨੂੰ मौत ਦੇ ਮੂੰਹ ਵਿੱਚ ਧੱਕ ਸਕਦੀ ਹੈ। जी हाँ, अजिहा एक मामला पटियाला तो सामने आया है जिथे 5 साल के बच्चे सरबजीत नूं खंघ ते जुकाम होण ते पिंड घग्गर सराय विखे रहंदे डॉक्टर गरजा सिंह ने कोल्ड बेस्ट पीसी ਨਾਂ ਦਾ सिरप दिता। दवाई पीण तो बाद बच्चे की हालत होर विगड़ गई। सरबजीत नूं बच्चिआं दे माहिर डॉक्टर नूं विखाया तां टैसट विच पता लगा कि बच्चे नूं दवाई रिएक्शन कर गई है, जिस नाल बच्चे दे लीवर अते किडनी विच इन्फैक्शन हो गई है अते टाइफाइड होण कारण उस दे सैल भी घट गए। डॉक्टर वल्लों बच्चे नूं पीजीआई चंडीगढ़ रैफर कर दिता गया है, पर भीड़ होण कारण परिवारक मैंबर बच्चे नूं सैक्टर 32 स्थित एमरजेंसी हस्पताल लैके पहुंचे, जिथे उस नूं 2 वार दिल दा दौरा पै गया ते बच्चा कोमा विच चला गया। डॉक्टरां दी रिपोर्ट ते बच्चे दे पिता अवतार सिंह दे बयानां ते पुलिस ने बच्चे नूं दवाई देण वाले डॉक्टर गरजा सिंह अते उस दे पुत्तर कुलबीर सिंह खिलाफ मामला दर्ज कर लिया है। ਇਹ ਅਵਤਾਰ ਸਿੰਘ ਵਾਸੀ ਨਸ਼ਹਿਰਾ ਦਾ ਰਹਿਣ ਵਾਲਾ ਹੈ। 26/2 ਨੂੰ ਸਾਡੇ ਕੋਲ ਇੱਥੋਂ ਤਲਾਹ ਆਈ ਸੀ ਜੀਐਮਸੀ 32 ਸੈਕਟਰ ਤੋਂ। ਇਹਦਾ ਲੜਕਾ ਸਰਬਜੀਤ ਸਿੰਘ ਉਮਰ ਕਰੀਬ 5 ਸਾਲ ਜਿਹੜਾ ਐਡਮਿਟ ਸੀ, ਉੱਥੇ ਜਾ ਕੇ ਫਿਰ ਇਹਨੇ ਬਿਆਨ ਲਿਖਾਇਆ ਵੀ ਇਹਨੇ 6/2 ਨੂੰ ਇਹਦਾ ਲੜਕਾ ਜਿਹੜਾ ਸੀ ਬਿਮਾਰ ਹੋਇਆ ਸੀ। ਇਹਨੇ ਇੱਥੇ ਡਾਕਟਰ ਗਰਜਾ ਸਿੰਘ ਹੈਗਾ ਘੱਗਰ ਸਰਾਏ, ਇਹਦੇ ਤੋਂ ਇਹਨੇ ਦਵਾਈ ਲਈ ਸੀ। ਉਹ ਦਵਾਈ ਫਿਰ 6 ਨੂੰ ਠੀਕ ਨਹੀਂ ਹੋਇਆ, 7 ਤਰੀਕ ਨੂੰ ਫਿਰ ਇਹਨੇ ਦਵਾਈ ਲਈ ਤਾਂ ਉਹ ਬੱਚੇ ਦੀ ਜਿਹੜੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਫਿਰ ਇਹ ਡਾਕਟਰ ਦਿਨੇਸ਼ ਰਾਜਪੁਰਾ ਬੱਚਿਆਂ ਸਪੈਸ਼ਲ ਉਹਦੇ ਕੋਲ ਲੈ ਗਿਆ। ਉਹਨਾਂ ਜਦੋਂ ਟੈਸਟ ਵਗੈਰਾ ਦੇਖੇ ਤਾਂ ਬੱਚਾ ਸੀਰੀਅਸ ਸੀ। ਫਿਰ ਇਹਨੂੰ ਇਹਨਾਂ ਨੇ ਰੈਫਰ ਕਰਤਾ 32 ਸੈਕਟਰ ਜੀਐਮਸੀ ਚੰਡੀਗੜ੍ਹ। ਉੱਥੋਂ ਫਿਰ ਅਸੀਂ ਬਿਆਨ ਲਿਖ ਕੇ ਪਰਚਾ ਦਰਜ ਕੀਤਾ। ਤਾਂ ਉਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੀ ਡਾਕਟਰ ਗਰਜਾ ਸਿੰਘ ਅਤੇ ਉਹਦੇ ਲੜਕੇ ਕੁਲਵਿੰਦਰ ਸਿੰਘ ਨੇ ਦਵਾਈ ਦਿੱਤੀ, ਉਹ ਦਵਾਈ ਨਾਲ ਇਹਨੂੰ ਰਿਐਕਸ਼ਨ ਹੋਈ। ਰਿਐਕਸ਼ਨ ਕਰਕੇ ਇਹਦੀਆਂ ਜਿਹੜੀ ਕਿਡਨੀਆਂ ਅਤੇ ਜਿਹੜਾ ਕਿਡਨੀਆਂ ਫੇਲ ਹੋਈਆਂ। ਕਿਹਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ? ਡਾਕਟਰ ਗਰਜਾ ਸਿੰਘ ਤੇ ਜਿਹੜਾ ਉਹਦਾ ਬੇਟਾ ਕੁਲਵਿੰਦਰ ਸਿੰਘ ਜਿਨ੍ਹਾਂ ਨੇ ਪਹਿਲਾਂ ਫਸਟ ਦਵਾਈ ਦਿੱਤੀ ਸੀ, ਉਹਨਾਂ ਦੇ ਖਿਲਾਫ ਅਸੀਂ ਰਜਿਸਟਰ ਕੀਤਾ ਕੇਸ। ਬਾਕੀ ਤਫਤੀਸ਼ ਦੌਰਾਨ ਜੋ ਵੀ ਅੱਗੇ ਆਏਗਾ ਫਿਰ ਅਸੀਂ ਉਹਦੇ ਕੋਈ ਆਪਣਾ ਲੀਗਲੀ ਸੀ ਜਾਂ ਡਾਕਟਰ ਜਿਹੜੀ ਹੈ ਕੀ ਚੈੱਕ ਦਾ ਉਹ ਹੁਣ ਅਸੀਂ ਅਜੇ ਫਿਲਹਾਲ ਇਹ ਅਰੈਸਟ ਨਹੀਂ ਹੋਇਆ। ਜਦੋਂ ਅਰੈਸਟ ਹੋਏਗਾ ਫਿਰ ਉਹ ਆਪਣੇ ਸਰਟੀਫਿਕੇਟ ਪੇਸ਼ ਕਰੇਗਾ, ਫਿਰ ਪਤਾ ਚੱਲੇਗਾ ਵੀ ਇਹਦੇ ਕੋਲ ਕੀ ਡਿਗਰੀ ਹੈ। ਫਿਲਹਾਲ ਕੋਈ ਸੀਲ ਵਗੈरह ਕਰਤਾ ਜਾਂ ਦੁਕਾਨ ਬੰਦ ਹੈ, ਅਸੀਂ ਰੇਡ ਕੀਤੀ ਸੀ, ਉਹ ਦੁਕਾਨ ਬੰਦ ਕਰਕੇ ਆਪਣਾ ਭੱਜਿਆ ਹੋਇਆ। ਪੁਲਿਸ ਮੁਤਾਬਿਕ ਡਾਕਟਰ ਪਿਓ ਪੁੱਤ ਘਰੋਂ ਫਰਾਰ ਨੇ। उधर 6 फरवरी तो बच्चा हस्पताल विच जिंदगी ते मौत की लड़ाई लड़ रहा है। बैन है कोल्ड बेस्ट पीसी कफ सिरप। सरकारी हस्पताल राजपुरा के डॉक्टर संदीप मुताबिक कोल्ड बेस्ट पीसी ਨਾਂ ਦਾ ਇਹ कफ सिरप छोटे बच्चों ਲਈ घातक है। ਇਸ ਵਿੱਚ ਇਥਿਲੀਨ ਗਲਾਈਕੋ ਨਾਮਕ ਜੋ ਨਮਕ ਪਾਇਆ ਜਾਂਦਾ ਹੈ, ਉਹ ਬੱਚਿਆਂ ਦੇ ਜਿਗਰ ਤੇ ਕਿਡਨੀਆਂ ਤੇ ਸਿੱਧਾ ਅਸਰ ਕਰਦਾ ਹੈ। ਇਸ ਨਾਲ ਖੂਨ ਵਿੱਚ ਐਸਿਡ ਦੀ ਮਾਤਰਾ ਵੱਧ ਜਾਂਦੀ ਹੈ, ਇਸ ਨਾਲ ਇਨਫੈਕਸ਼ਨ ਹੋ ਜਾਂਦੀ ਹੈ। ਇਸ ਕਾਰਨ ਇਹ ਦਵਾਈ ਬੈਨ ਕੀਤੀ ਜਾ ਚੁੱਕੀ ਹੈ। ਇਸ ਦਵਾਈ ਨੂੰ ਲੈ ਕੇ 2011 ਵਿੱਚ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਅਮਰੀਕਾ ਵੱਲੋਂ ਚੇਤਾਵਨੀ ਦਿੰਦੇ ਹੋਏ ਇਸ ਦਵਾਈ ਨੂੰ 4 ਸਾਲ ਤੋਂ ਛੋਟੇ ਬੱਚਿਆਂ, ਗਰਭਵਤੀ ਔਰਤਾਂ ਤੇ ਬੀਪੀ ਸ਼ੂਗਰ ਮਰੀਜ਼ਾਂ ਨੂੰ ਇਹ ਦਵਾਈ ਦੇਣ ਤੋਂ ਮਨਾ ਕੀਤਾ ਗਿਆ ਸੀ। ਹਿਮਾਚਲ ਤੇ ਜੰਮੂ ਵਿੱਚ ਵੀ ਇਸ ਦਵਾਈ ਕਾਰਨ ਕੁਝ ਬੱਚਿਆਂ ਦੀ ਜਾਨ ਜਾ ਚੁੱਕੀ ਹੈ ਤੇ ਕੇਂਦਰ ਸਰਕਾਰ ਦੀ ਟੀਮ ਨੇ ਬੀਤੇ ਦਿਨ ਅੰਬਾਲਾ ਤੇ ਹਿਮਾਚਲ ਵਿੱਚ ਦਵਾਈ ਬਣਾਉਣ ਵਾਲੀ ਕੰਪਨੀ ਤੇ ਰੇਡ ਵੀ ਕੀਤੀ ਸੀ। ਬਿਨਾਂ ਸ਼ੱਕ ਪੁਲਿਸ ਵੱਲੋਂ ਲਾਪਰਵਾਹ ਡਾਕਟਰ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇੱਥੇ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇਕਰ ਇਹ ਦਵਾਈ ਬੈਨ ਕੀਤੀ ਹੋਈ ਹੈ ਤਾਂ ਇਹ ਮਾਰਕੀਟ ਵਿੱਚ ਕਿਵੇਂ ਆ ਗਈ? ਕਿ ਡਾਕਟਰ ਨੂੰ ਨਹੀਂ ਪਤਾ ਸੀ ਕਿ ਦਵਾਈ ਬੈਨ ਹੈ? ਖੈਰ, ਕਾਰਨ ਭਾਵੇਂ ਕੁਝ ਵੀ ਹੋਵੇ, ਪਰ ਡਾਕਟਰ ਦੀ ਇਸ ਅਣਗਹਿਲੀ ਦਾ ਖਾਮਿਆਜ਼ਾ ਪਰਿਵਾਰ ਤੇ ਉਸ ਮਾਸੂਮ ਨੂੰ ਭੁਗਤਣਾ ਪੈ ਰਿਹਾ ਹੈ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, ਜਗਬਾਣੀ ਟੀਵੀ।